हाँ जी ते मित्रों वीरों बेलियो सज्जनों कि हाल चाल जी सारिया का उम्मीद करने हैं ठीक होवोगे वधिया होवोगे। आ गए हैं जी वापस एक होर वीडियो के नाल एक बहुत ही डिमांडेड वीडियो जिदा बहुत ज़्यादा जिहड़ा इंस्टाग्राम के उत्ते सानू रिक्वेस्टा आ रही सन कि उत्ते रिएक्शन देवो वो है जी जनरल सुबिग सिंह ऑपरेशन ब्लू स्टार स्पैशल प्रोग्राम जसप्रीत सिंह आशिक यही है ना। हाँ जी तो स्टार कैनेडा टीवी वालों का यह वीडियो है जो आप देख जा रहे हैं तो यही वीडियो जो सू भेजा गया कि ये उत्ते अपना रिएक्शन दो तो ये बड़ी इनफॉर्मेशन जी वो मिलेगी तो बाकी करिए स्टार्ट फिर जी बनता भी ऑपरेशन ब्लू स्टार। हाँ जी तो ये सू आते हैं जी तुम्हें काफ़ी चीज़ों का जरा पता लगेगा जो तुम ये वीडियो देखो सू पता नहीं है क्योंकि अभी इस तरह की चीज़ा देखा तो बाकी ऑपरेशन ब्लू स्टार की होयाडियो वेखने तो आपको पता लगेगा तो चलो मित्रों करते हैं स्टार्ट है लो फड़ो फिर। सत श्री अकाल जी स्टार कनेडा टीवी देख रहे सारे दर्शकों का स्वागत मैं हाँ जसप्रीत सिंह आशिक से लैके हाजिर हाँ खास पेशकश जनरल सुबेग सिंह आखिरकार कौन सी शहीद भाई सुबेग सिंह ते ऑपरेशन ब्लू स्टार समय उन्हों का की रोल रहा। शहीद भाई सुबेग सिंह होना की गल करिए एक महान योधे सन जिन्होंने बंगलादेश की लड़ाई समय 90,000 फौजियों के हथ खड़े करवा दिते सन बहुत बड़ा रोल से उन्हों का गोरीला युद्ध के माहिर सन सुबेग सिंह उन्होंने गोरीला युद्ध की नीति को ही दरबार साहब अंदर अपनाया अते भारतीय फौज का बड़ा नुकसान किया मूँह तोड़ जवाब दिता। भारतीय फौज सोच रही थी कि केवल 5-4 मिनटा के अंदर ही दरबार साहब उत्ते कब्जा पा लिता जाएगा पर किन्ने दिन जेकर यह लड़ाई चलती रही तो उहदा सहरा सुबेग सिंह होना दे सिर ही बनिया जाता क्योंकि उन्होंने अंदरों कमान संभाली हुई सी। गोरीला युद्ध दी नीतियां वरत के ही उन्होंने भारतीय सेना का वड्डा नुकसान कर दिता सी। ये असी नहीं कहते खुद कहते ने उस समय जो ऑपरेशन ब्लू स्टार की कमांड संभाल रहे थे लैफ्टीनेंट जनरल बराड़ कुलदीप सिंह बराड़ ने आख्या कि सुबेग सिंह का ही उन्होंने डर सी ते सुबेग सिंह क्योंकि एक बहुत ज़्यादा शातिर माइंड सन ते गुरीला युद्ध के माहिर सी उही सी जो एक बड़ा नुकसान भारतीय फौज का कर सकते सन। भारतीय फौज ने पहला एक फायरिंग की ये जानने लई कि अंदर किन्ना कसला है उत्थे ही तेज तरार सुबेग सिंह ये गलू पहला ही जानते सी क्योंकि वह भारतीय फौज का ही अंग सी ते उन्होंने केवल आम रैफलों नाल ही अंदरों फायरिंग की इस अंदाजा लगा लिया सी भारतीय फौज ने कि जल्द ही कब्जा पा लिता जाऊगा। वह भी तुहानू दसदे आ कि कुलदीप सिंह बराड़ अपनी किताब दे विच की लिखता है सुबेग सिंह बारे पर पहला तुहानू यह दस दिंदे आ कि अजिहा की कारण सी कि बागी होना पिया सुबेग सिंह होना नू फौज दे विच एडा वड्डा कीर्तिमान हासिल करना 90,000 बंगलादेशी फौजियों के हथ खड़े करवाने ते फिर उस फौज के नाल लड़ाई करनी जिस फौज वालों उन्होंने एडा वड्डा कीर्तिमान स्थापित किया सी। फौज दे विच सुबेग सिंह होना उत्ते इल्जाम लगा दिता गया सी ते उन्होंने फौज चों बरखास्त कर दिता गया सी ते उन्हां दी बेइज्जती भी की गई सी जिसका बदला लेना चाहते सन। आखिरकार उन्होंने शरण मिली सन जरनैल सिंह भिंडरांवाले दी इसे शरण दे विच जा के उन्होंने फौज नाल बदला लैण दी ठाणी अते जद ऑपरेशन ब्लू स्टार होया तां सुबेग सिंह ने अपने गुरीला युद्ध दे नाल एक बड़ा नुकसान किया भारतीय फौज का। आओ तुहानू सुणाउने आ की कहना है उस समय लैफ्टीनेंट जनरल कुलदीप सिंह बराड़ का जिन्होंने अपनी किताब दे विच लिखिया कि सानू डर सी तां केवल सुबेग सिंह होना दा। लैफ्टीनेंट जनरल कुलदीप बराड़ कहिंदा सानू सब तों वड्डा डर इस गल दा सी कि अंदर जनरल सुबेग सिंह वर्गे के हाथ विच कमान है जिसने बंगलादेश विच 90,000 फौजियों के हाथ खड़े करवाए सन। सानू डर सी कि साडी CID नू ओह हाथी दे दंद वांग कुछ होर विखाए ते करे कुछ होर। असी हथियारां दी गिणती दा पता करन लई हवाई फायर करदे रहे अगों सानू दुनाली राइफलां दी फायर जवाब विच मिले। असी बहुत खुश होए कि साडी जानकारी सही है साडी फौज लई अकाल तख्त ते कब्जा करना महज 4-5 घंटिया का काम सी। असी 2 जून शाम नू उपरों मिली हदायतों मुताबक 14 गुरसिख फौजी भिंडरांवाले नाल रजामंदी करन लई भेजे ते कुछ विशेष पैकेज संतां लई भेजिया पर भिंडरांवाले ने 14 फौजियों ते ऐसा प्रभाव पाया कि वह वापस मुड़ ना आए। असी रात 10 बजे 2200 जवान मेन दरवाजे राही अंदरों तोड़ दिते ते 1700 जवानों नू कवर फायरिंग बना के रख्या गया। साडे जवान आधुनिक हथियारां नाल लैस हो के जदों रिंग दे अंदर जा रहे सन तां एक वार शायद रब भी भयभीत हो गया अते जिन्हां नाल मुकाबला सी उन्हां कोल बस देसी हथियार ते साबका फौजी सुबेग सिंह सी।
ਜਦੋਂ ਇੰਨੀ ਫੌਜ ਅੰਦਰ ਚੱਲੀ ਤਾਂ ਸੀਨੀਅਰ ਅਫਸਰ ਵੀ ਕਹਿਣ ਲੱਗੇ ਕਿ ਜੇਕਰ ਸਰਕਾਰ ਪਾਵਰ ਸਾਡੇ ਹੱਥਾਂ ਵਿੱਚ ਦੇ ਦੇਵੇ ਤਾਂ ਅਸੀਂ ਚੀਨ ਪਾਕਿਸਤਾਨ ਨੂੰ ਹਿੰਦੁਸਤਾਨ ਵਿੱਚ ਮਿਲਾ ਦੇਵਾਂਗੇ। ਸਾਨੂੰ ਸਿਰਫ ਜਨਰਲ ਸੁਬੇਗ ਸਿੰਘ ਦਾ ਫਿਕਰ ਸੀ, ਉਹ ਬਹੁਤ ਤੇਜ਼ ਦਿਮਾਗ ਦਾ ਹੈ। ਸਾਡੇ ਜਵਾਨ ਇੱਕ ਦੂਜੇ ਤੋਂ ਅੱਗੇ ਹੋ ਕੇ ਪਰਮਵੀਰ ਚੱਕਰ ਹਾਸਲ ਕਰਨਾ ਚਾਹੁੰਦੇ ਸਨ। ਸਾਡਾ ਅਨੁਮਾਨ ਸੀ ਕਿ ਅਸੀਂ ਰਾਤੋ ਰਾਤ ਦਰਬਾਰ ਸਾਹਿਬ 'ਤੇ ਕਬਜ਼ਾ ਕਰ ਲਵਾਂਗੇ। ਸਾਨੂੰ ਪਿੰਡਰਾਂ ਵਾਲੇ 'ਤੇ ਹਾਸਾ ਆ ਰਿਹਾ ਸੀ ਕਿ ਕਿਹੜੀਆਂ ਤੋਪਾਂ ਦੇ ਆਸਰੇ ਹਥਿਆਰ ਸੁੱਟਣ ਨੂੰ ਤਿਆਰ ਨਹੀਂ ਸੀ। ਅਸੀਂ 2 ਜੂਨ ਨੂੰ 10:30 ਰਾਤ ਫੌਜ ਨੂੰ ਅੰਦਰ ਜਾਣ ਦੀ ਹਰੀ ਝੰਡੀ ਦੇ ਦਿੱਤੀ। ਸਾਡਾ 2200 ਜਵਾਨ ਪੂਰੀ ਤਰ੍ਹਾਂ ਅੰਦਰ ਛਾ ਗਿਆ। ਲੋੜ ਪੈਣ 'ਤੇ 2600 ਜਵਾਨ ਤਿਆਰ ਰੱਖੇ ਸਨ। 1700 ਕਵਰ ਫਾਇਰਿੰਗ ਲਈ ਸੀ। ਜਦੋਂ ਸਾਡੇ ਜਵਾਨ ਪੂਰੀ ਤਰ੍ਹਾਂ ਅੰਦਰ ਫੈਲ ਗਏ ਤਾਂ ਉਹ ਭਾਣਾ ਵਰਤਿਆ ਜੋ ਅਸੀਂ ਕਦੇ ਸੋਚਿਆ ਵੀ ਨਹੀਂ ਸੀ। ਦਿੱਲੀ ਤੱਕ ਵਾਇਰਲੈਸ ਖੜਕ ਗਏ। ਇੱਕਦਮ ਹਾਹਾਕਾਰ ਮੱਚ ਗਈ। ਚੀਕਾਂ ਅਸਮਾਨ ਨੂੰ ਪਾੜ ਰਹੀਆਂ ਸਨ। ਦਿਲ ਕੰਬਾਊ ਬੈਂਡ ਸਾਡੇ ਤੋਂ ਸੁਣੇ ਨਹੀਂ ਸੀ ਜਾ ਰਹੇ ਕਿਉਂਕਿ ਭਿੰਡਰਾਂ ਵਾਲਿਆਂ ਦੇ ਚੇਲਿਆਂ ਇੱਕਦਮ ਫਾਇਰਿੰਗ ਖੋਲ ਦਿੱਤੇ। ਸਾਡੇ ਕਵਰ ਜਵਾਨਾਂ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਗੋਲੀ ਕਿੱਧਰੋਂ ਆ ਰਹੀ ਹੈ। ਗੋਲੀ ਇਤਨੀ ਨੇੜਿਓਂ ਆ ਰਹੀ ਸੀ ਕਿ ਸਾਡੇ ਜਵਾਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਸੀ। ਅਖੀਰ ਹਾਈ ਅਲਰਟ ਅਲਾਰਮ ਵਜਾਉਣਾ ਪਿਆ, ਜਿਸ ਤਰ੍ਹਾਂ 1962 ਦੀ ਜੰਗ ਵੇਲੇ ਵਰਤਿਆ ਸੀ। ਸਾਡੇ ਜਵਾਨ ਇਤਨੇ ਘਬਰਾ ਗਏ ਕਿ ਹਥਿਆਰ ਸੁੱਟ ਕੇ ਬਚਣਾ ਪਿਆ। ਸਾਡੇ ਲਈ ਬਹੁਤ ਸ਼ਰਮ ਵਾਲੀ ਗੱਲ ਸੀ ਕਿ ਬਿਨਾਂ ਨੁਕਸਾਨ ਕੀਤੇ ਅਸੀਂ ਆਪਣੇ 2076 ਜਵਾਨ ਮੌਤ ਦੇ ਮੂੰਹ ਵਿੱਚ ਪਾ ਬੈਠੇ। ਬਾਅਦ ਵਿੱਚ 8 ਜੂਨ ਨੂੰ ਪਤਾ ਲੱਗਾ, ਜਦੋਂ ਸਾਡੇ ਸਾਰੇ ਜਵਾਨ ਸਰੋਵਰ ਦੇ ਚਾਰੇ ਪਾਸੇ ਫੈਲ ਗਏ ਤਾਂ ਬਿਲਡਿੰਗ ਦੇ ਅੰਦਰ ਕੰਧਾਂ ਵਿੱਚ ਧਰਤੀ ਤੋਂ 3 ਉੱਚੀਆਂ ਵਰਮੇ ਨਾਲ 2-2 ਇੰਚੀਆਂ ਲੰਮੀਆਂ ਮੋਰੀਆਂ ਕੀਤੀਆਂ ਹੋਈਆਂ ਸਨ। ਸਾਡੇ ਜਵਾਨ ਉੱਪਰ ਗੋਲੀਆਂ ਚਲਾਉਂਦੇ ਰਹੇ ਜਦੋਂ ਕਿ ਗੋਲੀਆਂ ਧਰਤੀ ਕੱਟ ਰਹੀ ਸੀ। ਮੈਨੂੰ ਸ਼ੱਕ ਸੀ ਕਿ ਜਨਰਲ ਸੁਬੇਗ ਸਿੰਘ ਵਰਗਾ ਫੌਜੀ ਹਕੀਕਤ 'ਤੇ ਪਰਦਾ ਪਾ ਕੇ ਕੋਈ ਚੱਕਰ ਵਿਊ ਰਚੇਗਾ। ਅਗਲੇ ਦਿਨ ਅਸੀਂ ਹੈਲੀਕਾਪਟਰ ਰਾਹੀਂ 912 ਕਮਾਂਡੋ ਬਿਲਡਿੰਗਾਂ 'ਤੇ ਉਤਾਰ ਕੇ ਮੋਰਚਿਆਂ 'ਤੇ ਗਰਨੇਡ ਸੁੱਟਣ ਦੀ ਸਕੀਮ ਬਣਾਈ। ਇਸ ਤਰ੍ਹਾਂ ਹੀ ਕੀਤਾ ਗਿਆ। ਗਰਨੇਡਾਂ ਨਾਲ ਲੱਦੇ ਸਾਡੇ ਕਮਾਂਡੋ ਬਿਲਡਿੰਗਾਂ 'ਤੇ ਉਤਰ ਗਏ। ਕਮਾਂਡੋ ਜਮਦੂਤਾਂ ਦਾ ਰੂਪ ਧਾਰਨ ਕਰੀ ਬੈਠੇ ਸਨ ਅਤੇ ਵਾਇਰਲੈਸ 'ਤੇ ਕਾਰਵਾਈ ਦੀ ਮੰਗ ਕਰ ਰਹੇ ਸਨ। ਪਰ ਅਚਾਨਕ ਹੀ ਐਸੀ ਆਕਾਸ਼ੀ ਬਿਜਲੀ ਸਾਡੇ ਜਵਾਨਾਂ 'ਤੇ ਪੈਣੀ ਸ਼ੁਰੂ ਹੋਈ ਕਿ ਇਹ ਆਕਾਸ਼ੀ ਬਿਜਲੀ ਕੋਈ ਹੋਰ ਨਹੀਂ, ਮਸ਼ੀਨ ਗੰਨਾਂ ਦੀਆਂ ਗੋਲੀਆਂ ਸਨ ਅਤੇ ਇਹ 1800 ਮੀਟਰ ਤੱਕ ਜਾਂਦੇ ਸਨ। ਸਾਡੀ CID ਇਤਨੀ ਨਿਕੰਮੀ ਨਿਕਲੀ ਕਿ ਜਿਸ ਕਰਕੇ ਸਾਡਾ ਇਤਨਾ ਨੁਕਸਾਨ ਹੋਇਆ ਜਿੰਨਾ ਪਾਕਿਸਤਾਨ ਨਾਲ ਯੁੱਧ ਵਿੱਚ ਵੀ ਨਹੀਂ ਹੋਇਆ ਸੀ। ਸਾਫ਼ ਪਤਾ ਲੱਗਦਾ ਹੈ ਕਿ ਇਹ ਗੋਲੀ ਕਿਸੇ ਫੌਜੀ ਅਫਸਰ ਦੀ ਸਕੀਮ ਤੋਂ ਬਿਨਾਂ ਨਹੀਂ ਚੱਲ ਸਕਦੀ। ਉਹ ਫੌਜੀ ਅਫਸਰ ਜਨਰਲ ਸੁਬੇਗ ਸਿੰਘ ਸੀ। ਜਦੋਂ ਸਾਡੇ ਕਮਾਂਡੋ ਉੱਤਰ ਰਹੇ ਸਨ ਤਾਂ ਫੌਜ ਵੱਲੋਂ ਇਤਨੀ ਗੋਲੀ ਚਲਾਈ ਗਈ ਕਿ ਸਮੂਹ ਮੋਰਚਿਆਂ ਵਿੱਚ ਬੈਠੇ ਖਾੜਕੂਆਂ ਵੱਲੋਂ ਕਮਾਂਡੋਆਂ ਦੇ ਉੱਤਰਨ ਵਿੱਚ ਕੋਈ ਰੁਕਾਵਟ ਨਾ ਆਵੇ। ਪਰ ਉੱਚੇ ਬੁੰਗਿਆਂ ਵਿੱਚ ਅਤੇ ਉੱਚੀ ਪਾਣੀ ਵਾਲੀ ਟੈਂਕੀ ਵਿੱਚ ਸੁਬੇਗ ਸਿੰਘ ਨੇ ਕੰਧਾਂ ਵਿੱਚ ਮੋਰੀਆਂ ਕਰਕੇ ਭਾਰੀ ਮਸ਼ੀਨ ਗੰਨਾਂ ਲਈ ਜ਼ਬਰਦਸਤ ਮੋਰਚਾਬੰਦੀ ਕੀਤੀ ਸੀ। ਜਦੋਂ ਕਮਾਂਡੋਆਂ ਦੀ ਮੌਤ ਹਨੇਰੀ ਝੁੱਲੀ ਤਾਂ ਗੋਲੀਆਂ ਇਹਨਾਂ 3 ਥਾਵਾਂ ਤੋਂ ਆਈਆਂ ਸਨ। ਸਾਰੇ ਕਮਾਂਡੋ ਮਾਰੇ ਗਏ। ਭਾਰਤੀ ਫੌਜ ਦੀ ਸਿੰਘਾਂ ਹੱਥੋਂ ਹੋਈ ਦੁਰਦਸ਼ਾ ਬਾਰੇ ਭਾਰਤੀ ਫੌਜ ਦੇ ਲੈਫਟੀਨੈਂਟ ਜਨਰਲ ਕੁਲਦੀਪ ਸਿੰਘ ਬਰਾੜ ਦੀ ਜ਼ੁਬਾਨੀ। ਸੋ ਤੁਸੀਂ ਖੁਦ ਸੁਣਿਆ ਕੀ ਕਹਿਣਾ ਸੀ ਉਸ ਕੁਲਦੀਪ ਸਿੰਘ ਬਰਾੜ ਦਾ, ਜਿਸ ਨੇ ਆਪਣੀ ਕਿਤਾਬ ਦੇ ਵਿੱਚ ਸ਼ਹੀਦ ਭਾਈ ਸੁਬੇਗ ਸਿੰਘ ਹੋਣਾ ਦੀ ਵੱਡੀ ਚਰਚਾ ਕੀਤੀ ਆ, ਜਿਸ ਨੇ ਆਖਿਆ ਕਿ ਸਾਨੂੰ ਡਰ ਸੀ ਤਾਂ ਸੁਬੇਗ ਸਿੰਘ ਦਾ, ਕਿਉਂਕਿ ਸ਼ਹੀਦ ਭਾਈ ਸੁਬੇਗ ਸਿੰਘ ਕਰਕੇ ਹੀ ਅੰਦਰੋਂ ਬੜੀ ਪਰਫੈਕਟਲੀ ਮੋਰਚਾਬੰਦੀ ਹੋਈ ਅਤੇ ਐਡਾ ਵੱਡਾ ਫੌਜ ਦਾ ਨੁਕਸਾਨ ਕੀਤਾ ਗਿਆ। ਆਖਿਰਕਾਰ ਟੈਂਕ ਵਾੜ ਕੇ ਹੀ ਸਭ ਕੁਝ ਨਿਸਤੋ ਨਬੂਦ ਕਰਨਾ ਪਿਆ ਫੌਜ ਨੂੰ ਅਤੇ ਇਹਨਾਂ ਸਾਰੇ ਸਿੰਘਾਂ ਨੂੰ ਸ਼ਹੀਦ ਕਰਨਾ ਪਿਆ ਤਾਂ ਜਾ ਕੇ ਕਬਜ਼ਾ ਪਾਇਆ ਗਿਆ। ਜਿੱਥੇ ਫੌਜ ਸੋਚ ਰਹੀ ਸੀ ਕੇਵਲ 4 ਤੋਂ 5 ਮਿੰਟ ਦੇ ਅੰਦਰ ਹੀ ਅਕਾਲ ਤਖ਼ਤ ਸਾਹਿਬ ਉੱਤੇ ਕਬਜ਼ਾ ਕਰ ਲਿੱਤਾ ਜਾਵੇਗਾ, ਉੱਥੇ ਹੀ ਕਈ ਦਿਨ ਦਾ ਸਮਾਂ ਲੱਗਿਆ, ਕਿਉਂਕਿ ਪਲੈਨਿੰਗ ਸੀ ਸ਼ਹੀਦ ਭਾਈ ਸੁਬੇਗ ਸਿੰਘ ਦੀ, ਜੋ ਕਿ ਗੁਰੀਲਾ ਯੁੱਧ ਦੇ ਮਾਹਿਰ ਸਨ। ਕੇਵਲ ਜੇ ਸਿੰਘ ਚਰਚਾ ਕਰਦੇ ਨੇ ਜਾਂ ਉਹ ਲੋਕ ਚਰਚਾ ਕਰਦੇ ਨੇ ਜਿਨ੍ਹਾਂ ਨੇ ਅੱਖੀਂ ਦੇਖਿਆ ਤਾਂ ਇਹ ਕਾਫੀ ਨਹੀਂ ਹੁੰਦਾ। ਕਾਫੀ ਜਦ ਹੋਇਆ ਜਦ ਦੁਸ਼ਮਣ, ਸਾਹਮਣੇ ਵਾਲਾ ਦੁਸ਼ਮਣ ਚਰਚਾ ਕਰੇ ਕਿਸੇ ਬੰਦੇ ਦੀ ਬਹਾਦਰੀ ਦੀ, ਜੋ ਕਿ ਕੁਲਦੀਪ ਬਰਾੜ ਨੇ ਆਪਣੀ ਕਿਤਾਬ ਦੇ ਵਿੱਚ ਕੀਤੀ ਹੈ। ਸੋ ਅੱਜ ਅਸੀਂ ਇਹ ਸਪੈਸ਼ਲ ਖਾਸ ਪੇਸ਼ਕਸ਼ ਲੈ ਕੇ ਆਏ ਸੀ ਜਨਰਲ ਸੁਬੇਗ ਸਿੰਘ ਦੇ ਨਾਂ 'ਤੇ, ਅਤੇ ਤੁਹਾਨੂੰ ਜਾਣੂ ਕਰਾਇਆ ਕਿ ਕੀ ਸੋਚਦਾ ਹੈ ਕੁਲਦੀਪ ਸਿੰਘ ਬਰਾੜ ਅਤੇ ਬਾਕੀ ਫੌਜ ਵੀ ਉਸ ਸਮੇਂ ਕੀ ਸੋਚ ਰਹੀ ਸੀ ਸ਼ਹੀਦ ਭਾਈ ਸੁਬੇਗ ਸਿੰਘ ਨੂੰ ਲੈ ਕੇ। ਉਮੀਦ ਕਰਦੇ ਹਾਂ ਕਿ ਸਾਡੀ ਅੱਜ ਦੀ ਇਹ ਸਪੈਸ਼ਲ ਪੇਸ਼ਕਸ਼ ਤੁਹਾਨੂੰ ਪਸੰਦ ਆਈ ਹੋਵੇਗੀ। ਹੁਣ ਮੈਨੂੰ ਓਕੇ ਜੀ, ਲਓ ਜੀ, ਇਹ ਸੀ ਅੱਜ ਦਾ ਵੀਡੀਓ ਜਿਹਦੇ ਬਾਰੇ 'ਚ ਕਾਫੀ ਜਿਹੜੀ ਹੈ ਰਿਕੁਐਸਟ ਕੀਤੀ ਜਾ ਰਹੀ ਸੀ ਕਿ ਤੁਸੀਂ ਓਪਰੇਸ਼ਨ ਬਲੂ ਸਟਾਰ ਜਿਹੜਾ
वो वेखो ताकि तुहानू पता लगे क्योंकि इस तो पहले आपां वीडियो देखे ने कुछ भिंडरां वाले दे है ना ते उन्हां दे वीडियो देखे ने ते फिर उस तो रिलेटिड उन्हां दी हिस्टरी जिहड़ी उह जाननी बहुत जरूरी सी ताकि तुहानू वी सानू वी पता लग सके कि आखिर एक्चुअली होया की सी उदों ते उहदे विच वेख लो तुसीं कि ए जनरल सुबेग सिंह जिहड़ा सी इन्हां दा वी बड़ा रोल सी इंपोर्टेंट रोल रहा है उदों कि कितने वेखो तुसीं उन्हां वधिया तरीके नाल जिहड़ा सारा अपना डिफेंस जो सारा उत्थे सजा के रख्या सी कि उह जाणदे सन कि पहले जिहड़ा है फायरिंग जिहड़ी कीती जाएगी ते असीं अगर हैवी फायरिंग करांगे ते उहनां नूं पता लग जाएगा काफ़ी है ते वेख लो उन्होंने द्वारा दे विचों दी वरमियां दे नाल सुराख करके किसे दी अकल दे विच आ सकदा यार कि लोग परे जिहड़े फौज सी उदों वह परेशान सी कि फ गोलियां हुण कित्थों डईआं आणे उहनां नूं पता नहीं सी लगदा ते दुआरां दे विचों मतलब गोलियां निकलण डईआं धरती पाड़ के मतलब गोलियां आ रहीआं हन दलेरी जहाजे गोल्डन टेंपल दे अंदर सी ठीक है गोल्डन टेंपल दे अंदर सी ते बाकी बड़े ब्रेव बंदे सन वी ते बाकी आ जिहड़ा जनरल सुबेग सिंह है ना ਇਹ ਇੱਕ 71 ਦੀ ਜੰਗ ਦੀ ਉਹ ਗੱਲ ਕਰਨ ਡਏ ਸਨ ਤੇ ਉਦੋਂ ਜਿਹੜਾ ਹੈ ਉਦੋਂ ਵੀ ਇਹਦੇ ਬੜਾ ਯੋਗਦਾਨ ਸੀ ਤੇ ਬੜਾ ਇਹਨੇ ਪਾਰਟਿਸਪੇਟ ਕੀਤਾ ਸੀ ਫਿਰ ਇਹਨੂੰ ਕੱਢ ਦਿੱਤਾ ਗਿਆ ਸੀ ਹਾਂ ਤੇ ਹੁਣ ਜਿਹੜਾ ਹੈ ਉਹ ਤੁਸੀਂ ਵੇਖੋ ਕਿ ਉਹਨਾਂ ਦੀ ਜਿਹੜੀ ਪਲੈਨਿੰਗ ਜ਼ਾਹਰ ਹੈ ਆਰਮੀ ਅਫਸਰ ਰਹੇ ਨੇ ਠੀਕ ਹੈ ਤੇ ਉਹ ਜਾਣਦੇ ਸਨ ਕਿ ਇਹਨਾਂ ਦੀ ਪਲੈਨਿੰਗ ਕੀ ਹੋਏਗੀ ਤੇ ਜੇ ਉਹਨਾਂ ਨੇ CID ਜਿਹੜੀ ਟੀਮ ਸੀ ਉਹਦੇ ਤੇ ਵੀ ਤਨਕੀਦ ਕੀਤੀ ਹੈ ਕਿ ਉਹ ਵੀ ਬੜੀ ਨਕੰਮੀ ਨਿਕਲੀ ਹੈ ਤੇ ਉਹਨੂੰ ਪਤਾ ਹੀ ਨਹੀਂ ਸੀ ਕਿ ਅੰਦਰ ਅਸਲਾ ਹੈ ਕਿੰਨਾ ਹੈ ਤੇ ਚੀਜ਼ਾਂ ਹੈ ਕਿੰਨੀਆਂ ਨੇ ਬਾਕੀ ਇਹ ਹੈ ਕਿ ਇਹ 84 ਦਾ ਵੇਲਾ ਸੀ ਜਦੋਂ 1984 ਦੇ ਵਿੱਚ ਸਾਰਾ ਕੁਝ ਹੋਇਆ ਸੀ ਤੇ ਇੱਕ ਕਿਸਮ ਦਾ ਸਮਝ ਲਓ ਕਿ ਮਾਮਾ ਦੇ ਪੁੱਤਰ ਜਿਹੜੇ ਨੇ ਨਾ ਉਹ ਜੁਦਾ ਕਰ ਦਿੱਤੇ ਗਏ ਸਨ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਤੇ ਸਿੱਖ ਕਮਿਊਨਿਟੀ ਜਿਹੜੀ ਉਦੋਂ ਇਹਨਾਂ ਬੜੀ ਤਾਦਾਦ ਦੇ ਵਿੱਚ ਜਿਹੜੀ ਹੈ ਉਦੋਂ ਕਾਂਗਰਸ ਸੀ ਮੇਰੇ ਕਾਂਗਰਸ ਸੀ ਗਾਂਧੀ ਇੰਦਰਾ ਗਾਂਧੀ ਦਾ ਦੌਰ ਸੀ ਅਤੇ ਜਦੋਂ ਇਹ ਸਾਰਾ ਕੁਝ ਹੋਇਆ ਸੀ ਅਤੇ ਉਹਨੇ ਫਿਰ ਜਿਹੜਾ ਬੜਾ ਸਿੱਖ ਜਿਹੜਾ ਨਾ ਸ਼ਹੀਦ ਕਰਵਾਇਆ ਸੀ ਉਦੋਂ ਇਸੇ ਤੋਂ ਸਾਡੇ ਵੀਰ ਆਖਣ ਦੇ ਸਨ ਕਿ ਤੁਸੀਂ ਐਕਚੁਅਲੀ ਇਹ ਓਪਰੇਸ਼ਨ ਬਲੂ ਸਟਾਰ ਵੇਖੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਹੁਣ ਉਹ ਜਿਹੜਾ ਜਰਨਲ ਹੈ ਉਹ ਬਰਾੜ ਜੀ ਦੀ ਗੱਲ ਨੂੰ ਕੁਲਦੀਪ ਬਰਾੜ ਨਾਂ ਲਿਆ ਤੇ ਉਹਨੇ ਆਪਣੀ ਕਿਤਾਬ ਦੇ ਵਿੱਚ ਹਰ ਚੀਜ਼ ਜਿਹੜੀ ਉਹ ਵਾਜ਼ੇ ਦੱਸੀ ਹੈ ਜਿਹੜਾ ਮਤਲਬ ਉਦੋਂ ਸਾਰੇ ਮਿਸ਼ਨ ਨੂੰ ਕੰਟਰੋਲ ਕਰ ਰਿਹਾ ਸੀ ਅਤੇ ਉਹ ਹੈੱਡ ਸੀ ਅਤੇ ਉਹਨੇ ਹਰ ਚੀਜ਼ ਦੱਸੀ ਹੈ ਕਿ ਜੀ ਕਿਸ ਤਰੀਕੇ ਨਾਲ ਉਹਨਾਂ ਨੂੰ ਕਿੰਨੀਆਂ ਦਿੱਕਤਾਂ ਆਈਆਂ ਨੇ ਕੁਝ ਲੋਕ ਕਹਿੰਦੇ ਨੇ ਜੀ ਕੋਈ ਮਤਲਬ ਨਾ ਮਿਲਟਰੀ ਦਾ ਕੋਈ ਬੰਦਾ ਵੀ ਨਹੀਂ ਗਾ ਮਰਿਆ ਅਤੇ ਐਵੇਂ ਅਸੀਂ ਜਿਹੜਾ ਕਬਜ਼ਾ ਕਰ ਲਿਆ ਸੀ ਕੁਝ ਲੋਕ ਜਿਹੜੇ ਨੇ ਇਹ ਸਮਝਦੇ ਨੇ ਲੇਕਿਨ ਤੁਸੀਂ ਇਹ ਵੇਖ ਲਓ ਕਿ ਉਹਨਾਂ ਦੀ ਕਿਤਾਬ ਦੇ ਵਿੱਚ ਲਿਖਿਆ ਨਾ ਉਹਨਾਂ ਭਾਈ ਜੀ ਨੇ ਇਹੀ ਤਾਂ ਦੱਸਿਆ ਕਿ ਬਹਾਦਰੀ ਉਹ ਨਹੀਂ ਕਿ ਤੁਸੀਂ ਜਾ ਕੇ ਲੜਿਆ ਅਤੇ ਸ਼ਹੀਦ ਹੋ ਗਏ ਜੀ ਬਹਾਦਰੀ ਉਹੀ ਹੈ ਕਿ ਕੋਈ ਤੁਹਾਡੀ ਤਾਰੀਫ ਕਰੇ ਕਿ ਯਾਰ ਇਹਨਾਂ ਨੇ ਸਾਨੂੰ ਸਾਡੇ ਨਾਲ ਲੜੇ ਨੇ ਤਾਂ ਬੜਾ ਅੱਛਾ ਤਰੀਕੇ ਨਾਲ ਲੜੇ ਨੇ ਉਹਨਾਂ ਨੂੰ ਦੇਖ ਲਓ ਕਿਤਾਬ ਦੇ ਵਿੱਚ ਸਾਰਾ ਜ਼ਿਕਰ ਇਹਨਾਂ ਦਾ ਹੈ ਕਿ ਸਾਨੂੰ ਸਿਰਫ ਡੇਰੀ ਡਾਰੀ ਜਿਹੜਾ ਸੀ ਨਾ ਸੁਹੇਬ ਸਿੰਘ ਦਾ ਸੀ ਬਿਲਕੁਲ ਇਸ ਤੋਂ ਇਲਾਵਾ ਸਾਨੂੰ ਕਿਸੇ ਦਾ ਕਹਿੰਦੇ ਤੇ ਬਾਕੀ ਮਿੱਤਰੋ ਆਪਾਂ ਤਾਂ ਦੇਖ ਲਿਆ ਹੈ ਅਤੇ ਬੜਾ ਹੀ ਮਾੜਾ ਹੋਇਆ ਸੀ ਯਾਰ 84 ਵਿੱਚ ਜੋ ਵੀ ਹੋਇਆ ਸੀ ਬਾਕੀ ਚਲੋ ਅੱਲਾ ਪਾਕ ਤੁਹਾਨੂੰ ਅਤੇ ਆਪਾਂ ਸਾਰਿਆਂ ਨੂੰ ਜਿਹੜਾ ਆਪਣੀ ਮਿਹਰ ਬਣਾਈ ਰੱਖੇ ਸਾਰਿਆਂ ਦੇ ਉੱਤੇ ਆਪਣਾ ਕਰਮ ਰੱਖੇ ਬਾਕੀ ਮਿਲਦੇ ਹੁਣ ਅਗਲੇ ਵੀਡੀਓ 'ਚ ਰੱਖੋ ਆਪਣਾ ਬਹੁਤ ਸਾਰਾ ਖਿਆਲ ਉਹ ਪਤਾ ਤਾਂ ਉਹਨਾਂ ਨੂੰ ਹੀ ਹੈ ਨਾ ਉਸ ਵੇਲਾ ਦੇ ਜਿਨ੍ਹਾਂ ਦੇ ਪੁੱਤਰ ਜਿਨ੍ਹਾਂ ਦੇ ਪਿਓ ਜਿਨ੍ਹਾਂ ਦੀਆਂ ਭੈਣਾਂ ਧੀਆਂ ਆਪਣੇ ਉਦੋਂ ਜੁਦਾ ਹੋ ਗਈਆਂ ਸਨ ਅਤੇ ਕਤਲ ਕਰ ਦਿੱਤੀਆਂ ਗਈਆਂ ਸਨ ਉਹਨਾਂ ਦੇ ਉੱਤੇ ਜੋ ਬੀਤਦੀ ਉਹ ਅੱਜ ਤੱਕ ਵੀ ਨਹੀਂ ਭੁਲਾ ਸਕੇ ਹੋਣੇ ਬਾਕੀ ਜੀ ਮਿਲਦੇ ਹਾਂ ਅਗਲੇ ਵੀਡੀਓ 'ਚ ਰੱਖੋ ਆਪਣਾ ਖਿਆਲ ਗੁੱਡ ਬਾਏ ਅਤੇ ਅੱਲਾ ਹਾਫਿਜ਼।